सो बच्चों आज आप विंडोज़ दा जड़ियाँ कुछ अगलिया चीज़ा समझने का यतन करा पिछली क्लास जो जी वीडियो है वेद आप जरा है विंडोज़ की एक इनिशियल जानकारी ली। ठीक है, तो वो आप कुछ गल्तिया भी आ आइकनज़ ने आ फोल्डरस ने ये की होंगे ने। ठीक है, वो बारे अज आप गल करा। इस तो अलावा कुछ होर चीज़ा भी थोड़ू दसिया जाएगियाँ। सारे ना पहला तो आप आइकनज़ की गल करिए। आइकनस की है, आप पिछली वीडियो भी दसिया भी आ जे डैक्सटॉप के आपू कुछ खब्बे हाथ अपन कुछ आइकनस भी मिलते हैं किसी प्रोग्राम सॉफ्टवेयर जिन्हों आप कह दिए जा किसी डॉक्यूमेंट का भी हो सकता। की हुंदा की है, एक ग्राफिकल पिक्चर है, फोटो सहित पछाण उस सॉफ्टवेयर की, उन्होंने असी आइकन कह दें। जिमें तुसी मेरे ख्याल में सारे जानते हो एम एस पेंट, जिदे ड्राइंग का काम हुंदा। देखो पेंट दी ग्राफिकल पिक्चर एक आ नाल बनी हुई है। ठीक है, कलर्स दे आ एक ब्रश का जिहड़ा साइन इत्थे आ बनिया होया है, ये आइकन है। ये फोटो जिहड़ी है ये आइकन आ पछाण कर हो जाती है भी ये एम एस पेंट का सॉफ्टवेयर है। आ साडे कोल फॉर एग्जाम्पल एम एस एक्सएल, ठीक है, एक सॉफ्टवेयर है जिहदे च असी मैथेमैटिकल काम करते हैं। उहदे उत्ते तुसी आ ग्रीन कलर दे विच आ एक्स जिहड़ी है देख रहे हो, इदां बनी हुंदी है, ये इहदी फोटो है, आइकन है इहदा। ठीक है, फोटो सहित पछाण है। ठीक है, किसी भी सॉफ्टवेयर की हो सकती है, किसी डॉक्यूमेंट की भी हो सकती है। ठीक है, जिहड़ी कि वो सानू आइडेंटिटी करा देंदी है, पछाण करा देंदी है भी ये सॉफ्टवेयर या डॉक्यूमेंट किहड़े सॉफ्टवेयर नाल संबंध रखता। तो इस तों अलावा फिर आप फोल्डर की गल कीती सी। ठीक है, फोल्डरस जिवें आप फोन दे विच सुनदे हाँ, जिवें फॉर एग्जाम्पल मैसेजेस का फोल्डर हुंदा, उहदे विच एक इनबॉक्स का फोल्डर है, वो इनबॉक्स के विच की हुंदा आए हुए मैसेजेस, आउटबॉक्स का एक फोल्डर हुंदा उहदे विच जिहड़े आपां मैसेज भेजते हैं किसी नूं उहदे वो हुंदे आ। की है, फोल्डर के विच अपना एक वर्क जिहड़ा वो सिस्टमैटिक तरतीबबद्ध तरीके नाल रख्या हुंदा, आपां नूं लभण दे विच सौख हो रहिंदी है। फोल्डरस जिहड़े है वो क्रिएट किद्दां कीते जांदे आ? ठीक है जी, जे तुसीं डैस्कटॉप ते ही फोल्डर क्रिएट करना तां इत्थे राइट क्लिक करना पऊगा, राइट क्लिक करके न्यू। ठीक है, न्यू दे विच आ देखो फोल्डर, नाल दी नाल तुसी नेम दे सकते हो, जे मैं इनू नाम दे देना ए बी सी, आ नाल दी नाल असी इनू नेम भी देता। ये फोल्डर नू हुण मैं क्लिक करूँगा ओपन, डबल क्लिक करना। ठीक है, ओपन होया पर यह अजे आ देख रहे हो तुसी एम्प्टी है। ठीक है बच्चे, क्योंकि ये अजे असी कोई भी वर्क नहीं रखिया, अजे सिंपली एक एम्प्टी फोल्डर खाली फोल्डर क्रिएट किया। ये जे तुसी कोई वर्क रखना, कुछ भी वर्क रखना, जे मान लो ये असी एक फोल्डर होर पिया ये रखना, इनू ड्रैग करके तुसी ये उत्ते इदा ये भेज सकते हो। जां दूसरा मैथड है, माउस का राइट क्लिक करो, ठीक है, कट जां कॉपी करके उत्थे मूव कर सकते हो। कट दे नाल की है भी ये इस जगह तो मूव हो जाएगा, चलिया जाएगा। ठीक है, कॉपी दे विच की हुंदा भी ये जिहड़ा मेरा प्रोग्राम जां फोल्डर है जां कोई डॉक्यूमेंट है ये इत्थे भी रहेगा तां इस फोल्डर दे विच भी चलिया जाएगा जिहड़ा मैं बनाया जिथे मैं भेजना चाहुंना। सो मान लो आपां कट करते हैं, सो मैं कट ते क्लिक कीता। ठीक है, अपना न्यू फोल्डर जिहड़ा क्रिएट कीता सी उहनूं मैं खोलिया, राइट क्लिक करके उत्थे मैं पेस्ट करता। ठीक है, माउस का, तो आ देखो इत्थों ये मूव हो गया, कट हो के इस जगह दे उत्ते आ गया जिहड़ा मेरा न्यू फोल्डर ए बी सी नाँ का क्रिएट किया हुआ सी। सो इस तरीके नाल तुसीं अपना फोल्डर दे विच डाटा जिहड़ा है वह फिर अपना टिका सकते हो। फोल्डर दे विच होर फोल्डर भी बना सकते हो, मैथड उही है, न्यू दे विच जाके फोल्डर। ठीक है, तो इत्थे तुसीं नेम जिहड़ा है कोई होर अगला कोई फोल्डर बनाउणा, ठीक है, बी डी सी जिवें है, तो वह फोल्डर क्रिएट, इदां फोल्डर क्रिएट हुंदे आ। जिहड़ियां ड्राइव्स हुंदियां हार्ड डिस्क जिथे आपां वर्क सेव करते हैं उत्थे तुसीं अपना फोल्डर बनाना, जिहड़ी सैकेंडरी मैमरी हुंदी हार्ड डिस्क वगैरह, तां इह जिहड़ियां साडियां हार्ड डिस्क ने जिथों आपां अपना डाटा एक्सप्लोर कर सकीए, खोल सकीए, देख सकीए, उहदे लई आह जिहड़ा साडा अगला एक आइकन जिहदे बारे आपां गल करनी आ, पहलां नाल दी नाल आपां इह वी सीख लईए, दिस पीसी जां माई कंप्यूटर। ठीक है, इहदे उत्ते जो तुसीं क्लिक करोगे इहदे विच कंप्यूटर दे सारे रिसोर्सेज, रिसोर्सेज तों भाव ड्राइव्स, इहदे विच सानूं दिखाऊगा, चाहे वह डीवीडी है, ठीक है, आप सी डी या डीवीडी इंसर्ट की हुई है इनू ओपन करोगे तो वह डाटा दिखाऊगा, सी ड्राइव है। ठीक है, हार्ड डिस्क दियाँ ये पार्टीशंस कीतियां हुई ने, ठीक है, वंड की हुई है एक डिस्क के उत्ते, जिमें मैं थोड़ा पहला भी दसिया भी
ਜਿਹੜਾ ਹੈ ਵਿੰਡੋਜ਼ ਇੰਸਟਾਲ ਕੀਤੀ ਹੋਈ ਹੈ, ਜਦੋਂ ਵਿੰਡੋ ਇੰਸਟਾਲ ਕਰਦੇ ਹਾਂ, ਲੋਡ ਕਰਦੇ ਹਾਂ ਓਪਰੇਟਿੰਗ ਸਿਸਟਮ ਨੂੰ, ਤਾਂ ਇੱਕ ਡਿਸਕ ਦੇ ਉੱਤੇ ਮੇਨਲੀ ਸੀ ਡਰਾਈਵ ਦੇ ਉੱਤੇ ਆ ਦੇਖੋ ਤੁਸੀਂ ਛੋਟਾ ਜਿਹਾ ਇਹਦਾ ਵੀ ਆਈਕਨ ਜਿਹੜਾ ਹੈ ਗ੍ਰਾਫਿਕਲ ਪਿਕਚਰ ਬਣੀ ਹੋਈ ਹੈ। ਸੋ ਇਹਦੇ ਉੱਤੇ ਸੀ ਡਰਾਈਵ ਦੇ ਉੱਤੇ ਅਸੀਂ ਵਿੰਡੋਜ਼ ਇੰਸਟਾਲ ਕੀਤੀ ਹੋਈ ਹੈ, ਵਿੰਡੋ ਲੋਡ ਕੀਤੀ ਹੋਈ ਹੈ ਆਪਣਾ ਓਪਰੇਟਿੰਗ ਸਿਸਟਮ। ਸੋ ਇਹਦੇ ਉੱਤੇ ਆਪਾਂ ਆਮ ਤੌਰ 'ਤੇ ਹੋਰ ਕੋਈ ਵਰਕ ਨਹੀਂ ਰੱਖਦੇ, ਤਾਂ ਕਿ ਕਿਤੇ ਉਹ ਗਲਤੀ ਨਾਲ ਕਿਤੇ ਉਹਦੀਆਂ ਵਿੰਡੋਜ਼ ਦੀਆਂ ਫਾਈਲਸ ਜਾਂ ਹੋਰ ਕੁਛ ਉਹ ਖਰਾਬ ਨਾ ਹੋ ਜਾਵੇ। ਠੀਕ ਆ, ਤਾਂ ਆਪਾਂ ਬਾਕੀ ਹੋਰ ਪਾਰਟੀਸ਼ਨਸ ਜਾਂ ਹੋਰ ਉਹਦੀਆਂ ਜਿਹੜੀਆਂ ਵੰਡ ਕੀਤੀਆਂ ਹੋਈਆਂ ਹਾਰਡ ਡਿਸਕ ਦੀਆਂ, ਜਿੱਥੇ ਆਪਾਂ ਆਪਣਾ ਵਰਕ ਸੇਵ ਰੱਖਦੇ ਹਾਂ, ਉੱਥੇ ਰੱਖ ਲੈਂਦੇ ਹਾਂ। ਠੀਕ ਆ, ਸੋ ਮੰਨ ਲਓ ਆਹ ਡੀ ਡਰਾਈਵ ਹੈ, ਇੱਕ ਹੋਰ ਪਾਰਟੀਸ਼ਨ ਈ ਡਰਾਈਵ ਹੈ, ਇੱਕ ਹੋਰ ਪਾਰਟੀਸ਼ਨ ਕੀਤੀ ਹੋਈ ਆ, ਵੰਡ ਕੀਤੀ ਹੋਈ ਆ ਹਾਰਡ ਡਿਸਕ ਦੀ, ਉਹ ਐਫ ਡਰਾਈਵ ਹੈ। ਸੋ ਤੁਸੀਂ ਇੱਥੋਂ ਐਕਸਪਲੋਰ ਕਰ ਸਕਦੇ ਹੋ। ਮਾਈ ਕੰਪਿਊਟਰ ਜਿਹੜਾ ਹੈ ਉਹ ਜਿਹੜਾ ਹੈ ਤੁਹਾਨੂੰ ਆਪਣੀਆਂ ਡਰਾਈਵਸ ਹਰ ਇੱਕ ਦਿਖਾਉਂਦਾ, ਔਰ ਉੱਥੋਂ ਤੁਸੀਂ ਆਪਣਾ ਡਾਟਾ ਖੋਲ੍ਹ ਕੇ ਦੇਖ ਸਕਦੇ ਹੋ, ਆਪਣਾ ਫੋਲਡਰ ਖੋਲ੍ਹ ਕੇ ਦੇਖ ਸਕਦੇ ਹੋ। ਠੀਕ ਆ, ਅਤੇ ਉਹਦੇ ਵਿੱਚ ਆਪਣਾ ਡਾਟਾ ਚੈੱਕ ਕਰ ਸਕਦੇ ਹੋ। ਪਰ ਹੁਣ ਜੇ ਤੁਸੀਂ ਆਪਣਾ ਇੱਥੇ ਕੋਈ ਹੋਰ ਨਵਾਂ ਫੋਲਡਰ ਬਣਾਉਣਾ, ਮੈਥਡ ਫੇਰ ਉਹੀ ਆ, ਸਾਈਟ 'ਤੇ ਨਿਊ ਕਲਿੱਕ ਕਰੋ, ਰਾਈਟ ਕਲਿੱਕ ਕਰਕੇ ਮਾਊਸ ਦਾ ਫੋਲਡਰ, ਬਾਕੀ ਮੈਥਡ ਉਹੀ ਆ। ਤੁਸੀਂ ਇਹਦੇ ਵਿੱਚ ਫੋਰ ਐਗਜ਼ਾਮਪਲ ਇੱਥੇ ਵੀ ਆਪਾਂ ਏ ਬੀ ਸੀ ਨਾਮ ਦੇ ਦਿੰਦੇ ਹਾਂ, ਆਹ ਫੋਲਡਰ ਇੱਕ ਮੇਰਾ ਐਮਪਟੀ ਕ੍ਰੀਏਟ ਹੋ ਗਿਆ। ਠੀਕ ਆ, ਹੁਣ ਕੋਈ ਮੰਨ ਲਓ ਇੱਕ ਆਹ ਫਾਈਲ ਆ, ਇਸ ਫਾਈਲ ਨੂੰ ਇਹਦੇ ਵਿੱਚ ਰੱਖਣਾ ਚਾਹੁੰਦੇ ਹੋ ਤਾਂ ਇਹ ਡਰੈਗ ਕਰਕੇ ਕਰ ਸਕਦੇ ਹਾਂ। ਦੂਜਾ ਮੈਥਡ ਜਿਹੜਾ ਮੈਂ ਦੱਸਿਆ ਸੀ ਕੱਟ ਕਾਪੀ ਰਾਈਟ ਕਲਿੱਕ ਕਰਕੇ, ਉਵੇਂ ਕਰ ਸਕਦੇ ਹਾਂ। ਸੋ ਇਸ ਤਰੀਕੇ ਨਾਲ ਦੇਖੋ, ਜਿੱਦਾਂ ਮੈਂ ਡਰੈਗ ਕਰ ਦਿੰਦਾ ਉਹ ਫਾਈਲ ਉਹਦੇ ਵਿੱਚ ਚਲੀ ਗਈ, ਕਲਿੱਕ ਕੀਤਾ ਤਾਂ ਆਹ ਫਾਈਲ ਇਹਦੇ ਵਿੱਚ ਮੈਨੂੰ ਹੁਣ ਦਿਖਾਈ ਦੇ ਰਹੀ ਆ, ਇਹ ਮੂਵ ਹੋ ਗਈ ਏ ਬੀ ਸੀ ਨਾਂ ਦੇ ਫੋਲਡਰ ਦੇ ਵਿੱਚ। ਠੀਕ ਆ, ਨਾਮ ਤੁਹਾਡਾ ਗਲਤ ਦੇ ਹੋ ਗਿਆ, ਤੁਸੀਂ ਉਹਨੂੰ ਰਾਈਟ ਕਲਿੱਕ ਕਰਕੇ ਰੀਨੇਮ ਕਰ ਸਕਦੇ ਹੋ। ਠੀਕ ਆ, ਨੇਮ ਚੇਂਜ ਕਰਨਾ ਸੀਗਾ, ਮੰਨ ਲਓ ਪੀ ਕਿਊ ਆਰ ਰੱਖਣਾ, ਤਾਂ ਮੈਂ ਉਹ ਨੇਮ ਰੀਨੇਮ ਕਰਕੇ ਰਾਈਟ ਕਲਿੱਕ ਕਰਕੇ ਚੇਂਜ ਕਰ ਸਕਦਾ। ਫਾਈਲਾਂ ਦਾ ਵੀ ਈਵਨ ਨੇਮ ਤੁਸੀਂ ਇੱਦਾਂ ਰਾਈਟ ਕਲਿੱਕ ਕਰਕੇ ਰੀਨੇਮ ਚੇਂਜ ਕਰ ਸਕਦੇ। ਕਿਸੇ ਫੋਲਡਰ ਜਾਂ ਫਾਈਲ ਦੀ ਲੋੜ ਨਹੀਂ ਹੈ, ਆਪਾਂ ਉਹਨੂੰ ਆਮ ਤੌਰ 'ਤੇ ਕੀ ਕਹਿ ਦਿੰਦੇ ਹਾਂ, ਜਿਵੇਂ ਫੋਨ ਹੁੰਦੇ ਆ ਵੀ ਡਿਲੀਟ ਕਰ ਦਈਏ, ਉਹ ਮੈਮਰੀ 'ਚੋਂ ਵਾਸ਼ ਆਊਟ ਕਰ ਦਈਏ, ਤਾਂ ਇੱਥੇ ਵੀ ਇਹੋ ਹੀ ਆ, ਰਾਈਟ ਕਲਿੱਕ ਕਰੋ। ਠੀਕ ਆ, ਡਿਲੀਟ ਦੀ ਆਪਸ਼ਨ ਮਿਲੇਗੀ, ਡਿਲੀਟ ਕੀਤਾ। ਠੀਕ ਆ, ਉਹ ਆਪਾਂ ਨੂੰ ਮੈਸੇਜ ਭੇਜ ਦੇ ਰਿਹਾ ਵੀ ਇਹ ਜੇ ਹੁਣ ਤੁਸੀਂ ਡਿਲੀਟ ਕਰਨ ਜਾ ਰਹੇ ਹੋ ਤਾਂ ਇਹ ਰੀਸਾਈਕਲ ਬੈਂਚ ਚਲਿਆ ਜਾਏਗਾ। ਮੈਂ ਯੈਸ ਕਰਦਾ। ਠੀਕ ਆ, ਇਹ ਰੀਸਾਈਕਲ ਬੈਂਚ ਦੇ ਵਿੱਚ ਹੁਣ ਉਹ ਚਲਿਆ ਗਿਆ। ਰੀਸਾਈਕਲ ਬਿਨ ਹੁਣ ਕੀ ਹੈ, ਨਾਲ ਦੀ ਨਾਲ ਹੁਣ ਆਪਾਂ ਇਹ ਵੀ ਡਿਸਕਸ ਕਰੀਏ, ਰੀਸਾਈਕਲ ਬਿਨ ਹਾਰਡ ਡਿਸਕ ਦੀ ਹੀ ਇੱਕ ਥੋੜ੍ਹੀ ਜਿਹੀ ਜਗ੍ਹਾ ਜਿਹੜੀ ਹੈ ਉਹ ਰਿਜ਼ਰਵ ਰੱਖ ਲਈ ਜਾਂਦੀ ਆ, ਰਾਖਵੀਂ ਰੱਖ ਲਈ ਜਾਂਦੀ ਆ, ਜਿੱਥੇ ਡਿਲੀਟਡ ਫਾਈਲਸ ਜਾਂਦੀਆਂ ਨੇ ਜਾਂ ਪ੍ਰੋਗਰਾਮ ਜੋ ਵੀ ਤੁਸੀਂ ਡਿਲੀਟ ਕਰ ਰਹੇ ਹੋ ਆਈਟਮਸ, ਉਹ ਇਸ ਰੀਸਾਈਕਲ ਬਿਨ 'ਚ ਪਹੁੰਚ ਜਾਂਦੀਆਂ ਨੇ। ਇਹ ਹਾਰਡ ਡਿਸਕ ਦੀ ਇੱਕ ਰਾਖਵੀਂ ਸਪੇਸ ਆ, ਰਿਜ਼ਰਵ ਸਪੇਸ ਥੋੜ੍ਹੀ ਜਿਹੀ ਰੱਖ ਲਈ ਜਾਂਦੀ ਆ। ਠੀਕ ਹੈ ਜੀ, ਹੁਣ ਆਪਾਂ ਦੇਖੀਏ, ਮੈਂ ਇਹ 'ਤੇ ਕਲਿੱਕ ਕਰਦਾ, ਆਹ ਦੇਖੋ ਇਹਦੇ ਵਿੱਚ ਇੱਕ ਮੇਰੀ ਡਿਲੀਟਡ ਆਈਟਮ ਆਈ ਹੋਈ ਆ, ਜਿਹੜੀ ਹੁਣੇ ਆਪਾਂ ਇੱਕ ਫੋਲਡਰ ਆਪਾਂ ਡਿਲੀਟ ਕੀਤਾ ਸੀ। ਜੇ ਗਲਤੀ ਨਾਲ ਡਿਲੀਟ ਹੋ ਗਿਆ ਤਾਂ ਇਹਨੂੰ ਕਲਿੱਕ ਕਰਕੇ, ਰਾਈਟ ਕਲਿੱਕ ਕਰਕੇ ਇੱਥੋਂ ਰੀਸਟੋਰ ਕਰ ਸਕਦੇ ਹੋ ਆਪਣੀ ਲੋਕੇਸ਼ਨ, ਜਿੱਥੋਂ ਇਹ ਡਿਲੀਟ ਹੋ ਕੇ ਆਇਆ ਸੀ ਉੱਥੇ ਹੀ ਇਹ ਡੀ ਡਰਾਈਵ ਤੋਂ ਆਪਾਂ ਜਿਵੇਂ ਡਿਲੀਟ ਕੀਤਾ ਸੀ ਉੱਥੇ ਹੀ ਰੀਸਟੋਰ ਹੋ ਜਾਏਗਾ, ਦੁਬਾਰਾ ਉੱਥੇ ਹੀ ਪਹੁੰਚ ਜਾਏਗਾ। ਜੇ ਪੱਕਾ ਪਰਮਾਨੈਂਟਲੀ ਡਿਲੀਟ ਕਰਨਾ ਤਾਂ ਇੱਥੋਂ ਤੁਸੀਂ ਪਰਮਾਨੈਂਟਲੀ ਡਿਲੀਟ, ਇਹ ਫਿਰ ਪੱਕੇ ਤੌਰ 'ਤੇ ਹੀ ਡਿਲੀਟ ਹੋ ਜਾਏਗਾ। ਠੀਕ ਆ ਬੱਚੇ, ਸੋ ਇਹਦਾ ਇੱਕ ਫੀਫੋ ਸਿਸਟਮ ਲਾਗੂ ਹੋ ਜਾਂਦਾ ਕਦੋਂ, ਰੀਸਾਈਕਲ ਬਿਨ 'ਚ ਮੈਂ ਗੱਲ ਕਰ ਰਿਹਾ, ਫੀਫੋ FIFO ਫਸਟ ਇਨ ਫਸਟ ਆਊਟ ਕਦੋਂ ਲਾਗੂ ਹੁੰਦਾ, ਜਦੋਂ ਇਹ ਰੀਸਾਈਕਲ ਬਿਨ ਦੀ ਜਿੰਨੀ ਸਪੇਸ ਆਪਾਂ ਰਾਖਵੀਂ ਰੱਖੀ ਹੋਈ ਆ, ਰਿਜ਼ਰਵ ਰੱਖੀ ਹੋਈ ਆ ਡਿਲੀਟਡ ਆਈਟਮਸ ਲਈ, ਜਦੋਂ ਉਹ ਭਰ ਜਾਂਦੀ ਆ, ਠੀਕ ਆ, ਤਾਂ ਫਸਟ ਇਨ ਫਸਟ ਆਊਟ, ਜਿਹੜੀ ਸਾਰਿਆਂ ਨਾਲ ਪਹਿਲਾਂ ਆਈਟਮ ਆਈਆਂ ਹੋਈਆਂ ਉਹਨੇ ਆਪਣੇ ਆਪ ਹੀ ਬਾਹਰ ਹੋ ਜਾਣਾ, ਤਾਂ ਕਿ ਨਵੀਂ ਕੋਈ ਡਿਲੀਟਡ ਜਿਹੜੀ ਆ ਹੋਰ ਹੋਣੀ ਆ ਉਹਦੇ ਲਈ ਜਗ੍ਹਾ ਬਣ ਸਕੇ। ਠੀਕ ਆ, ਇਹ ਫੀਫੋ ਸਿਸਟਮ ਲਾਗੂ ਹੋ ਜਾਂਦਾ ਕਦੋਂ ਹੋ ਜਾਂਦਾ ਬੱਚੇ, ਜਦੋਂ ਰੀਸਾਈਕਲ ਬਿਨ ਫੁੱਲ ਹੋ ਜਾਂਦਾ ਵਾ। ਠੀਕ ਆ, ਤਾਂ ਸਾਰਿਆਂ ਨਾਲ ਪਹਿਲਾਂ ਆਈ ਹੋਈ ਆਈਟਮ ਆਪਣੇ ਆਪ ਹੀ ਬਾਹਰ ਹੋ ਜਾਂਦੀ ਆ, ਤਾਂ ਕਿ ਇੱਕ ਜਗ੍ਹਾ ਬਣ ਸਕੇ ਨਵੀਂ, ਜਿਹੜੀ ਕੋਈ ਡਿਲੀਟਡ ਆਈਟਮ ਜਾਂ ਕੋਈ ਫਾਈਲ ਫੋਲਡਰ ਕੁਛ ਵੀ ਆ ਰਿਹਾ ਉਹਦੇ ਲਈ ਜਗ੍ਹਾ ਕ੍ਰੀਏਟ ਹੋ ਸਕੇ। ਰੀਸਾਈਕਲ ਬਿਨ ਜਿਵੇਂ ਆਪਾਂ ਆਮ ਗੱਲ ਕਰਦੇ ਹਾਂ, ਕੋਈ ਫੋਲਡਰ ਜਾਂ ਕੋਈ ਜਿਵੇਂ ਆਹੀ ਆ, ਮੰਨ ਲਓ ਆਪਾਂ ਇਹਨੂੰ ਡਿਲੀਟ ਕਰ ਸਕਦੇ ਹਾਂ। ਠੀਕ ਆ, ਕੋਈ ਫਾਈਲ ਹੈ ਉਹਨੂੰ ਡਿਲੀਟ ਕਰ ਸਕਦੇ ਹਾਂ, ਨਹੀਂ ਚਾਹੀਦੀ। ਰੀਸਾਈਕਲ ਬਿਨ ਜਿਹੜਾ ਹੈ, ਠੀਕ ਆ, ਇਹ ਜਿਹੜਾ ਹੈ ਇਹ ਕਦੀ ਡਿਲੀਟ ਨਹੀਂ ਹੁੰਦਾ। ਠੀਕ ਆ, ਇਹ ਰਿਜ਼ਰਵ ਸਪੇਸ ਰੱਖੀ ਹੁੰਦੀ ਆ, ਇਹ ਡਿਲੀਟ ਨਹੀਂ ਹੁੰਦਾ। ਸੋ ਇਹ ਰੀਸਾਈਕਲ ਬਿਨ ਸੋ ਕਾਹਦੇ ਲਈ ਬਣਿਆ ਹੋਇਆ, ਫੋਰ ਡਿਲੀਟਡ ਆਈਟਮਸ, ਤਾਂ ਕਿ ਤੁਸੀਂ ਕੋਈ ਵੀ ਜਿਹੜੀਆਂ ਆਈਟਮਸ ਡਿਲੀਟਡ ਨੇ ਉਹ ਇਹਦੇ ਵਿੱਚ ਚਲੀਆਂ ਜਾਂਦੀਆਂ, ਇੱਥੋਂ ਤੁਸੀਂ ਉਹਨਾਂ ਨੂੰ ਪੱਕੇ ਤੌਰ 'ਤੇ ਜਿਹੜਾ ਹੈ ਡਿਲੀਟ ਕਰ ਸਕਦੇ ਹੋ। ਠੀਕ ਆ, ਅਤੇ ਜਾਂ ਉੱਥੋਂ ਰੀਸਟੋਰ ਵੀ ਕਰ ਸਕਦੇ ਹੋ। ਅੱਛਾ, ਆਪਾਂ ਗੱਲ ਇੱਕ ਆਹ ਕਰ ਰਹੇ ਸੀ ਬਈ ਇਹਦੇ ਵਿੱਚ ਇਸ ਤਰੀਕੇ ਨਾਲ ਇੱਦਾਂ ਫਾਈਲ ਆਪਾਂ ਸੇਵ ਕਰ ਸਕਦੇ ਹਾਂ ਡਰੈਗ ਕਰਕੇ ਜਾਂ, ਹਾਂ,
ਜਦੋਂ ਤੁਸੀਂ ਕਿਸੇ ਸੌਫਟਵੇਅਰ 'ਚ ਵਰਕ ਕਰਦੇ ਹੋ, ਉਹ ਉੱਥੋਂ ਫਾਈਲ ਕਿੱਦਾਂ ਇਹਦੇ ਵਿੱਚ ਸੇਵ ਕਰ ਸਕਦੇ ਹਾਂ। ਫੋਰ ਐਗਜ਼ਾਮਪਲ, ਮੈਂ ਇੱਕ ਪੇਂਟ ਖੋਲ੍ਹਦਾ, ਆਹ ਦੇਖੋ ਮੈਂ ਪੇਂਟ ਖੋਲ੍ਹਿਆ ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ। ਆਮ ਸਾਰਿਆਂ ਨੂੰ ਪਤਾ, ਮੈਂ ਇਸੇ ਵਰਕ ਕਰਕੇ ਇਹ ਸੌਫਟਵੇਅਰ ਯੂਜ਼ ਕਰ ਰਿਹਾ ਕਿ ਉਹ ਇਹਦੇ ਬਾਰੇ ਸਾਰਿਆਂ ਨੂੰ ਪਤਾ ਹੁੰਦਾ। ਵਿੰਡੋਜ਼ ਦੇ ਜਿਵੇਂ ਆਪਾਂ ਗੱਲ ਕੀਤੀ, ਡਿਫਾਲਟ ਸੌਫਟਵੇਅਰ ਹੁੰਦੇ ਨੇ, ਉਹਦੇ ਵਿੱਚ ਪੇਂਟ ਵੀ ਹੈ, ਜੇ ਆਪਾਂ ਡਰਾਇੰਗ ਕ੍ਰੀਏਟ ਕਰ ਸਕਦੇ ਹਾਂ। ਇਹ ਸੇਵ ਤੇ ਕਲਿੱਕ ਕਰਨ ਵੇਲੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਫੋਲਡਰ ਕਿੱਥੇ ਬਣਾਇਆ ਸੀ। ਡੈਸਕਟੌਪ ਤੇ ਹੈ, ਮੇਰਾ ਕਿਸੇ ਡਰਾਈਵ ਦੇ ਉੱਤੇ ਹੈ, ਡੀ ਈ ਐਫ ਦੇ ਉੱਤੇ, ਜਿੱਥੇ ਵੀ ਤੁਸੀਂ ਕ੍ਰੀਏਟ ਕਰੇ ਆਏ ਹੋ, ਤਾਂ ਉੱਥੇ ਹੁਣ ਆਪਾਂ ਫਾਈਲ ਆਪਣੇ ਫੋਲਡਰ 'ਚ ਹੀ ਸੇਵ ਕਰ ਲੈਣੀ ਜਿਹੜੀ ਕਿ ਮੈਂ ਹੁਣੇ ਬਣਾਈ ਆ। ਠੀਕ ਹੈ, ਉਹਨੂੰ ਸੇਵ ਕਰਨ ਲੱਗੇ ਹਾਂ। ਸੋ ਆਪਾਂ ਜਿਵੇਂ ਇੱਕ ਫੋਲਡਰ ਡੈਸਕਟੌਪ ਤੇ ਬਣਾਇਆ ਸੀ, ਡੈਸਕਟੌਪ ਮੈਂ ਕਲਿੱਕ ਕੀਤਾ, ਆਹ ਦੇਖੋ ਏ ਬੀ ਸੀ ਨਾਂ ਦਾ ਫੋਲਡਰ, ਇਹਨੂੰ ਵੀ ਕਲਿੱਕ ਕਰ ਲੈਣਾ, ਖੋਲ੍ਹ ਲੈਣਾ ਡਬਲ ਕਲਿੱਕ ਕਰਕੇ, ਡਬਲ ਕਲਿੱਕ ਕਰਕੇ ਓਪਨ ਕਰ ਲਿਆ। ਇਹਦੇ ਵਿੱਚ ਫੋਰ ਐਗਜ਼ਾਮਪਲ ਇੱਕ ਹੋਰ ਸਬ ਫੋਲਡਰ ਬਣਾਇਆ ਸੀ, ਇਹਨੂੰ ਵੀ ਖੋਲ੍ਹ ਲਓ। ਜੇ ਇਹਦੇ ਵਿੱਚ ਸੇਵ ਕਰਨਾ ਤਾਂ ਇੱਥੇ ਤੁਸੀਂ ਨੇਮ ਦਿਓ ਫਾਈਲ ਦਾ, ਮੰਨ ਲਓ ਡਰਾਇੰਗ ਸੀਗੀ, ਤਾਂ ਮੈਂ ਡੀ ਆਰ ਨਾਂ ਦੇ ਦਿੰਦਾ, ਸੇਵ ਕਰੋ। ਹੁਣ ਫਾਈਲ ਇਹ ਸੇਵ ਤਾਂ ਹੋ ਗਈ, ਪਰ ਐਗਜ਼ੈਕਟ ਕਿੱਥੇ ਸੇਵ ਹੋ ਗਈ? ਜਿੱਥੇ ਮੈਂ ਕਰਨਾ ਚਾਹੁੰਦਾ ਸੀ। ਠੀਕ ਆ, ਸਿਸਟਮੈਟਿਕ ਵਿੱਚ ਇੱਕ ਤਰਤੀਬ 'ਚ ਰੱਖਣਾ ਚਾਹੁੰਦਾ ਸੀ, ਕਿੱਥੇ ਮੈਂ ਇੱਕ ਆਪਣਾ ਫੋਲਡਰ ਬਣਾਇਆ ਸੀ ਉੱਥੇ ਇਹ ਰੱਖ ਲਈ। ਦੂਸਰੇ ਦਿਨ ਜਾਂ ਕੰਪਿਊਟਰ ਬੰਦ ਹੋਇਆ ਜਾਂ ਤੁਹਾਨੂੰ ਉਹ ਫਾਈਲ ਹੁਣ ਦੂਸਰੇ ਦਿਨ ਚੈੱਕ ਕਰਨੀ ਵੀ ਕਿੱਥੇ ਆ, ਮੈਨੂੰ ਪਤਾ ਹੈ ਵੀ ਉਹ ਡੈਸਕਟੌਪ 'ਤੇ ਇੱਕ ਏ ਬੀ ਸੀ ਨਾਂ ਦਾ ਫੋਲਡਰ ਹੈ, ਕਲਿੱਕ ਕੀਤਾ, ਠੀਕ ਆ, ਉਹਦੇ 'ਚ ਬੀ ਡੀ ਸੀ ਨਾਂ ਦਾ ਇੱਕ ਫੋਲਡਰ ਕ੍ਰੀਏਟ ਕੀਤਾ, ਉਹਦੇ ਵਿੱਚ ਆ ਦੇਖੋ ਆਹ ਡਰਾਇੰਗ ਮੇਰੀ ਜਾਂ ਉਹ ਫਾਈਲ ਮੇਰੀ ਇਹਦੇ ਵਿੱਚ ਸੇਵ ਹੋ ਚੁੱਕੀ ਹੈ। ਠੀਕ ਆ, ਸੋ ਦੋ ਮੈਥਡ ਨੇ, ਇੱਕ ਤਾਂ ਜੇ ਪਹਿਲਾਂ ਤੋਂ ਹੀ ਬਣੀਆਂ ਫਾਈਲਾਂ ਤੁਸੀਂ ਲਿਆਉਣੀਆਂ, ਉਹ ਕੱਟ ਕਾਪੀ ਜਾਂ ਡਰੈਗ ਕਰਕੇ ਲਿਆ ਸਕਦੇ ਹੋ। ਠੀਕ ਆ, ਜੇ ਹੁਣ ਨਵੀਂ ਫਾਈਲ ਬਣਾਈ ਆ ਤਾਂ ਸੇਵ ਕਰਨ ਲੱਗੇ ਹੋ, ਤਾਂ ਉੱਥੋਂ ਤੁਸੀਂ ਆਪਣਾ ਡੈਸਟੀਨੇਸ਼ਨ ਜਿੱਥੇ ਵੀ ਸੇਵ ਕਰਨੀ ਆ ਫੋਲਡਰ, ਉਹ ਆਪਣਾ ਉੱਥੋਂ ਸਿਲੈਕਟ ਕਰਕੇ ਡਰਾਈਵ ਜਾਂ ਜਿੱਥੇ ਵੀ ਹੈ, ਜਿਹੜੇ ਵੀ ਡੈਸਟੀਨੇਸ਼ਨ 'ਤੇ, ਤਾਂ ਉੱਥੋਂ ਸਿਲੈਕਟ ਕਰਕੇ ਉਹਦੇ ਵਿੱਚ ਫਾਈਲ ਇਸ ਤਰੀਕੇ ਨਾਲ ਸੇਵ ਕਰ ਸਕਦੇ ਹੋ। ਉਸ ਤੋਂ ਬਾਅਦ ਫਿਰ ਜਿਹੜੀ ਫਾਈਲ ਨਹੀਂ ਚਾਹੀਦੀ, ਉਹ ਆਪਣੀ ਹੁਣੇ ਗੱਲ ਹੋ ਕੇ ਹਟੀ ਆ, ਉਹਨੂੰ ਆਪਾਂ ਡਿਲੀਟ ਕਰ ਸਕਦੇ ਹਾਂ। ਡਿਲੀਟ ਹੋ ਕੇ ਰੀਸਾਈਕਲ ਬਿਨ, ਜਿਹੜਾ ਆਪਾਂ ਆਹ ਹੁਣੇ ਪੜ੍ਹਿਆ ਇਹਦੇ ਬਾਰੇ, ਇਹਦੇ ਵਿੱਚ ਇਹ ਫਾਈਲਾਂ ਚਲੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਬੱਚੇ, ਜਿਹੜੀ ਆਪਣੀ ਹੋਰ ਗੱਲ ਹੈ ਬਈ, ਜਦੋਂ ਫਿਰ ਆਪਾਂ ਸਿਸਟਮ ਨੂੰ ਸ਼ਟਡਾਊਨ ਕਰਨ ਲੱਗਦੇ ਹਾਂ, ਤਾਂ ਇਹਦੇ ਵਿੱਚ ਆਹ ਦੇਖੋ ਆਪਸ਼ਨਾਂ ਸਾਡੇ ਕੋਲੇ ਮਿਲਦੀਆਂ ਨੇ, ਇੱਥੋਂ ਪਾਵਰ ਦੀਆਂ, ਠੀਕ ਆ, ਸ਼ਟਡਾਊਨ ਕਰਨਾ, ਇੱਕ ਕੰਪਿਊਟਰ ਮੇਰਾ ਸ਼ਟਡਾਊਨ ਹੋ ਜਾਏਗਾ, ਰੀਸਟਾਰਟ ਮਤਲਬ ਦੁਬਾਰਾ ਤੋਂ ਰੀਸਟਾਰਟ ਹੋਏਗਾ, ਬੂਟ ਹੋਏਗਾ, ਫਿਰ ਵਿੰਡੋ ਓਪਨ ਹੋਊਗੀ, ਠੀਕ ਆ, ਉਹਨੂੰ ਰੀਸਟਾਰਟ ਕਹਿੰਦੇ ਆ। ਇੱਕ ਹੈ ਆਹ ਸਲੀਪ ਮੋਡ। ਸਲੀਪ ਮੋਡ ਕੀ ਹੈ ਬਈ, ਇਹ ਮੈਂ ਤੇ ਜਦੋਂ ਕਲਿੱਕ ਕਰਾਂਗਾ, ਇਹ ਟੈਂਪਰੇਰੀਲੀ ਕੰਪਿਊਟਰ ਜਿਹੜਾ ਹੈ ਮੇਰਾ ਇਹ ਬੰਦ ਹੋਏਗਾ ਕੁਛ ਚਿਰ ਦੇ ਲਈ। ਜਿਵੇਂ ਮੈਂ 10-15 ਮਿੰਟ ਲਈ ਕਿਤੇ ਜਾਣਾ ਹੈ, ਮੈਨੂੰ ਸਲੀਪ ਮੋਡ ਤੇ ਲਾ ਗਿਆ, ਠੀਕ ਆ, ਅੱਧੇ ਘੰਟੇ ਲਈ ਫੋਰ ਐਗਜ਼ਾਮਪਲ, ਠੀਕ ਆ, ਤਾਂ ਉਹਦੇ ਵਿੱਚ ਫਿਰ ਕੀ ਹੈ ਵੀ ਜਦੋਂ ਮੈਂ ਆ ਕੇ ਦੁਬਾਰਾ ਬੈਠਾਂਗਾ, ਤਾਂ ਮੈਂ ਜਦੋਂ ਸਵਿੱਚ ਕੰਪਿਊਟਰ ਦੀ ਨੂੰ ਔਨ ਕਰਾਂਗਾ, ਤਾਂ ਇਹ ਉੱਥੋਂ ਹੀ ਸਟਾਰਟ ਹੋ ਜਾਏਗਾ ਜਿੱਥੋਂ ਮੈਂ ਛੱਡ ਕੇ ਗਿਆ ਸੀ, ਉਸੇ ਵਰਕ ਤੋਂ ਹੀ। ਰੀਸਟਾਰਟ ਨਹੀਂ ਹੋਏਗਾ ਵੀ ਦੁਬਾਰਾ ਬੂਟ ਹੋਇਆ ਫਿਰ ਤੋਂ ਚੱਲਿਆ, ਠੀਕ ਆ, ਅਤੇ ਉੱਥੇ ਫਿਰ ਸਾਡੀ ਜਿਹੜੀ ਇਲੈਕਟ੍ਰਿਸਿਟੀ ਕੰਜ਼ਮਪਸ਼ਨ ਆ ਉਹ ਵੀ ਘੱਟ ਜਾਂਦੀ ਆ। ਤੁਸੀਂ ਸਲੀਪ ਮੋਡ 'ਤੇ ਉਦੋਂ ਲਾ ਸਕਦੇ ਹੋ ਜਦੋਂ ਤੁਸੀਂ ਟੈਂਪਰੇਰੀਲੀ ਕੁਛ ਚਿਰ ਦੇ ਲਈ ਕੰਪਿਊਟਰ ਨੂੰ ਬੰਦ ਕਰਨਾ ਚਾਹੁੰਦੇ ਹੋ, ਔਰ ਇਹ ਵੀ ਚਾਹੁੰਦੇ ਹੋ ਵੀ ਮੈਂ ਫਿਰ ਉੱਥੇ ਹੀ ਆ ਕੇ ਉੱਥੋਂ ਹੀ ਆਪਣਾ ਵਰਕ ਦੁਬਾਰਾ ਤੋਂ ਸ਼ੁਰੂ ਕਰ ਸਕਾਂ। ਸੋ ਇਹ ਆਪਸ਼ਨਾਂ ਨੇ ਆਪਣੀਆਂ, ਪਾਵਰ ਦੀਆਂ ਜਿਹਦੇ ਵਿੱਚ ਸ਼ਟਡਾਊਨ ਹੈ, ਰੀਸਟਾਰਟ, ਠੀਕ ਹੈ, ਸਲੀਪ ਮੋਡ ਹੈ। ਸੋ ਇਹ ਅੱਜ ਆਪਾਂ ਜਿਹੜੀਆਂ ਨੇ ਆਪਸ਼ਨਾਂ, ਹੁਣ ਮਾਈ ਕੰਪਿਊਟਰ, ਫੋਲਡਰਸ ਆਈਕਨ, ਰੀਸਾਈਕਲ ਬਿਨ, ਠੀਕ ਹੈ, ਟਰਨ, ਜਿਹੜੀਆਂ ਪਾਵਰ ਦੀਆਂ ਆਪਸ਼ਨਸ ਨੇ, ਇਹਦੇ ਬਾਰੇ ਆਪਾਂ ਗਿਆਨ ਲਿਆ ਵਾ। ਇਸ ਤੋਂ ਇਲਾਵਾ ਇਹਦੇ ਵਿੱਚ ਜਿਹੜੀ ਹੈ ਇੱਕ ਗੱਲ ਮੈਂ ਹੋਰ ਐਡ ਕਰਨੀ ਚਾਹੁੰਦਾ ਬਈ, ਜਦੋਂ ਆਪਾਂ ਕੋਈ ਫਾਈਲ ਬਣਾ ਲੈਂਦੇ ਹਾਂ, ਤਾਂ ਉਹਨੂੰ ਹੁਣ ਜੇ ਤੁਸੀਂ ਦੂਸਰੇ ਦਿਨ ਖੋਲ੍ਹਣਾ ਚਾਹੁੰਦੇ ਹੋ, ਠੀਕ ਆ, ਫੋਰ ਐਗਜ਼ਾਮਪਲ ਆਪਾਂ ਹੁਣੇ ਪੇਂਟ ਦੀ ਫਾਈਲ ਬਣਾਈ ਸੀ, ਫਾਈਲ ਦੇ ਵਿੱਚ ਗਏ, ਠੀਕ ਆ, ਤਾਂ ਹਰ ਇੱਕ ਜਿਹੜਾ ਹੈ ਸੌਫਟਵੇਅਰ ਉਹਦਾ ਇੱਕ ਰੀਸੈਂਟ ਡਾਕੂਮੈਂਟ ਹੁੰਦਾ। ਆਹ ਦੇਖੋ ਇੱਧਰ ਤੁਸੀਂ ਦੇਖ ਰਹੇ ਹੋ, ਇੱਥੇ ਰੀਸੈਂਟ ਪਿਕਚਰ ਆ, ਕਿਉਂਕਿ ਇਹ ਸੌਫਟਵੇਅਰ ਹੀ ਡਰਾਇੰਗ ਦਾ ਇੱਥੇ ਪਿਕਚਰ ਲਿਖਿਆ ਹੋਇਆ। ਕੋਈ ਵੀ ਹੋਰ ਸੌਫਟਵੇਅਰ ਖੋਲ੍ਹਦੇ ਹਾਂ, ਰੀਸੈਂਟ ਮਤਲਬ ਹੁੰਦਾ ਵਾ ਜਿਹੜੀਆਂ ਹੁਣੇ ਆਪਾਂ ਹੁਣੇ ਤੋਂ ਭਾਵ ਲਾਸਟ 10 ਤੋਂ 15 ਇਹ ਸੈੱਟ ਕਰ ਲਈਆਂ ਜਾਂਦੀਆਂ ਨੇ, ਲਾਸਟ 10 ਤੋਂ 15 ਫਾਈਲਾਂ ਜਿਹੜੀਆਂ ਨੇ ਉਹ ਇਹਦੇ ਵਿੱਚ ਆ ਜਾਂਦੀਆਂ ਨੇ, ਅਟੈਂਡ ਕੀਤੀਆਂ ਹੋਈਆਂ, ਠੀਕ ਆ। ਚਾਹੇ ਮੈਂ 2 ਮਹੀਨੇ ਕੰਪਿਊਟਰ ਨਹੀਂ ਚਲਾਇਆ, 3 ਮਹੀਨੇ ਨਹੀਂ ਚਲਾਇਆ, ਲਾਸਟ ਜਿਹੜੀਆਂ ਅਟੈਂਡ ਹੋਈਆਂ ਹੋਈਆਂ 10 ਤੋਂ 15 ਜਿੰਨੀ ਵੀ ਅਸੀਂ ਸੈੱਟ ਕੀਤਾ ਹੋਇਆ ਵਾ, ਉਹ ਇੱਥੇ ਇਹ ਲਿਸਟ ਇੱਦਾਂ ਕ੍ਰੀਏਟ ਹੋ ਜਾਂਦੀ ਆ। ਤੁਸੀਂ ਸਿੱਧਾ ਇੱਥੋਂ ਹੀ ਫਿਰ ਓਪਨ ਕਰ ਸਕਦੇ ਹੋ। ਆਹ ਦੇਖੋ ਮੈਂ ਉੱਤੇ ਕਲਿੱਕ ਕੀਤਾ ਫਾਈਲ 'ਤੇ, ਉਹ ਸਿੱਧੀ ਓਪਨ ਹੋ ਗਈ। ਸੋ ਇੱਕ ਇਹ ਰੀਸੈਂਟ ਡਾਕੂਮੈਂਟ ਵੀ ਹੁੰਦੇ ਨੇ, ਇਹ ਹਰ ਇੱਕ ਸੌਫਟਵੇਅਰ ਦੇ ਵਿੱਚ ਜਿਹੜਾ ਹੈ ਜਦੋਂ ਆਪਾਂ ਮੀਨੂ ਦੇ ਉੱਤੇ ਜਾਂਦੇ ਫਾਈਲ ਦੇ ਉੱਤੇ, ਇਹ ਨਾਲ ਇੱਥੇ ਹੀ ਆ ਜਾਂਦੇ ਆ, ਰੀਸੈਂਟ ਅਟੈਂਡ ਕੀਤੀਆਂ। ਮਤਲਬ ਕਿ ਇਹਦਾ
ਫਾਇਦਾ ਕੀ ਹੋਇਆ ਵੀ ਮੈਨੂੰ ਹੁਣ ਉੱਥੇ ਫੋਲਡਰ ਦੇ ਵਿੱਚ ਜਾਂ ਮਾਈ ਕੰਪਿਊਟਰ 'ਚ ਜਾ ਕੇ ਇੱਥੇ ਟਰੇਸ ਕਰਨ ਦੀ ਲੋੜ ਨਹੀਂ ਪਈ, ਜਾਂ ਫੋਲਡਰ ਓਪਨ ਕੀਤਾ ਸਾਫ ਉੱਥੇ ਜਾ ਕੇ ਓਪਨ ਕਰਨ ਦੀ ਲੋੜ ਨਹੀਂ ਪਈ, ਮੈਂ ਉਹ ਸੌਫਟਵੇਅਰ ਦੇ ਰੀਸੈਂਟ ਡਾਕੂਮੈਂਟ 'ਚੋਂ ਹੀ ਓਪਨ ਕਰ ਲਿਆ। ਠੀਕ ਹੈ, ਸੋ ਇਹ ਵੀ ਇੱਕ ਆਪਸ਼ਨ ਜਿਹੜੀ ਹੈ ਰੀਸੈਂਟ ਡਾਕੂਮੈਂਟ ਦੀ, ਇਹ ਵੀ ਆਪਾਂ ਇਸ ਲੈਸਨ ਦੇ ਵਿੱਚ ਇੱਕ ਕਵਰ ਕੀਤੀ ਹੈ। ਉਮੀਦ ਆ ਬੱਚਿਓ ਤੁਹਾਨੂੰ ਇਹ ਵਿੰਡੋਜ਼ ਨਾਲ ਰਿਲੇਟਡ ਜਿਹੜੀਆਂ ਹੁਣ ਅੱਜ ਦੀਆਂ ਗੱਲਾਂ ਨੇ ਇਹ ਵੀ ਨਾਲ ਸਮਝ ਲੱਗੀਆਂ ਹੋਣਗੀਆਂ। ਠੀਕ ਹੈ, ਤਾਂ ਇਹਨੂੰ ਤੁਸੀਂ ਧਿਆਨ ਨਾਲ ਹੁਣ ਆਪ ਕਰਕੇ ਦੇਖਣਾ, ਠੀਕ ਹੈ, ਪ੍ਰੈਕਟੀਕਲ ਰੂਪ ਦੇ ਵਿੱਚ। ਠੀਕ ਹੈ, ਅਤੇ ਬਾਕੀ ਦਾ ਜਿਹੜਾ ਆਪਣਾ ਵਰਕ ਹੈਗਾ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਧੰਨਵਾਦ।